स्ट्रीट 750 करके हार्ली डेविडसन का बाइक आता है, उन्हें जोड़ा है व्हील बेस वह लॉन्ग किया हो, पिछले टायर जोड़ा वाइड किया हो। पिक्चर बनी हुई है इंडिया जो आया भी नहीं यार ये तो नहीं करना फार्मा दे विच नहीं जाना सी शौक मैं मशीन का या व्हील्स का या जो मेरा पहला एक बाइक बनाया जो ऑनलाइन पब्लिश किया तो बड़ा वधिया रिस्पोंस आया सोचा भी चलो जे आप कि जॉब भी करा तो अपनी अलग बाइक पर जाया करा भी कुछ तो वक्रा होगा तो वह बाइक बनवाने वास्ते जो मैं इधर उधर देखा भी कोई सगा ही नहीं बनाने वाला पहला बिजनेस व्यू के नाल नहीं उन्होंने देखा पहला अपना बनाया एक दो यार दोस्तों ने अपने बनवाए तो हौली हौली जो सोशल मीडिया से बड़ी हेल्प रही है तो हूँ तो ओवरसीज कस्टमर भी नाल जुड़े हुए ने इंडिया दे विच ही नहीं या लुधियाने दे विच ही नहीं बाहर तक तुसी फेमस हो उत्थे तक किद्दां पहुंचे हो 7 साल में जॉब भी की थी फार्मा सैगमेंट जॉब भी की थी ते 9 तो 2 मेरी जॉब होंदी सी 2-3 बजे तो बाद में अपनी वर्कशॉप आ जांदा सी फिर उहदा तां टाइम नहीं सीगा कुछ 9 बजे 10 बजे 11 बजे 1-1 2-2 वी बज जांदे सी रात दे एक टाइम ऐसा भी आया सीगा कि वर्कशॉप खोलण दे लई तुसी अपनी डिग्री नूं भी दांत लगाया सी। पंजाब दी हर वड्डी खबर ते वड्डा इंटरव्यू सब तो पहला देखण लई डाउनलोड करो प्रो पंजाब टीवी दा मोबाइल ऐप। प्रो पंजाब टीवी देख रहे हो तुसी ते मैं तुहाडे नाल ईशा अनुज सैनी 32 साल नौजवान जिन्हें कीती दा बी फार्मेसी है लेकिन मेडिसिन दा काम छड्ड के केड़े चक्करा दे विच पै गया है तुहानू एक बार तस्वीरां जरूर दिखा दिंदे आ। तुसी देख सकते हो ये तस्वीरां जिहड़ियां शायद तुसी यूट्यूब ते देखियां होणगियां या फिर तुसी वेखियां होणगियां किसी हॉलीवुड मूवीज़ दे विच इस तरह दी बाइक्स जिन्हें जिस दे अजकल नौजवान ने जिहड़े कि बहुत ज़्यादा शौकीन ने हर कोई चाहुंदा मेरे कोल वधिया तो वधिया बाइक होवे। इस 32 साल नौजवान दे वल्लों ये बाइक्स ने जिहड़ियां कि खुद तैयार कीतियां जांदियां ने किस तरह उसका यह सफ़र शुरू होया वी फार्मेसी तो मेडिसिन का काम छड्ड के किस तरह इस वल आए उन्हां नाल गलबात करदे आं जानते हैं उन्होंने तो पूरी कहानी। अनुज जी पहले तो यह दसो बी फार्मेसी करते करते मेडिसिन लाइन छड़ के किहड़े चक्करां च पै गए? बी फार्मेसी मतलब घर के सारे मेडिकल लाइन चे मतलब एवं सोचा नहीं सगा शुरू तो भी फार्मा लाइन च जाना है पर मलो मल्ली जिवें सगे भी प्लस टू तो बाद एकदम इदा स्कूल आउट होए भी की करना है घर के कहें भी फार्मा भी हैगी उत्थे चल गए तो उधर ही 3-4 साल 5 साल उत्थे जो एट द एंड जहाँ जो आया भी नहीं यार ये तो नहीं करना सगा भी फार्मा दे विच तां नहीं जाना सी भी शौक मैनूं मशीनस दा या भी व्हील्स दा या ते ए तां मतलब सिटिंग जॉब हो गई भी बस चिट्टे कपड़े पा के बह जाओ पूरा दिन ते किश्तां देंदे देंदे गड्डी दियां घरे आ जाओ भी ओह नहीं करना चाहुंदा सी तां करके उदों ही सोच लिया सी भी हाँ कुछ अलग करना है पर मौका नहीं मिल रहा सी भी किवें करना है तां पहलां एक वर्कशॉप हायर कीती मैं उत्थे मतलब रेंट उन्हां नूं पे करके अपनी करदा रहा फिर एक प्रोडक्ट जिहड़ा मेरा पहला एक बाइक बनाया सी उहनूं जदों ऑनलाइन पब्लिश किया तो बड़ा वधिया रिस्पोंस आया बस उही एक स्टार्टअप कह लो भी एक मतलब कंपीटीशन कोई नहीं सीगा इस फील्ड दे विच कल्ला मैं ही सीगा जदों शुरू किया पंजाब दे विच कह सकदे हो ते तां करके वधिया एक नाल नाल सीखदे गए चीज़ां जिहड़ियां ने सीखदे गए नाल नाल एवें नहीं भी एक ही चीज़ जिहड़ी हो गई ते उहदे ते सैटल हो गए हर साल हर महीने नवीं नवीं चीज़ ऐडअप करते जा रहे हैं मशीन अपग्रेड करते जा रहे हैं टेक्नोलॉजी जिवें उहनां दे नाल जुड़े हुए हैं तो बस अगे अगे चीज़ां वधदियां गईयां तुहाडे च शौक किस तरह पिया इन्हां चीज़ां नूं लै के मतलब किसी चीज़ का शौक कई बार आपां नूं पता नहीं हुंदा कदों पै जांदा है कई बार किसी तो आपां इंस्पायर हो जांदे आ जिवें आई बिलीव के कुछ स्टोरीज टीवी सीरीयल्स इदां दे आंदे हुंदे सी जिवें डिस्कवरी टर्बो ते आंदे सीगे अमेरिकन चॉपर्स वगैरह काफ़ी लोग देखदे होणगे कई बार कोई न्यूज़पेपर दे विच कोई आ जाणी वी आ बाइक इस तरह की जिहड़ी है इत्थे लॉन्च हो रही है उहदा बड़ा ज़्यादा प्राइस हुंदा सी 20 लाख दी है 25 लाख दी है मैं सोचदी वी इहदे च एडा की है वी आम तां इह 30-40 हज़ार वाले तुरे फिरदे ने इह 24-25 लाख इहदे च की है उहनूं बस उही एक इंट्रस्ट उत्थों पैदा होया वी इहनूं देखीए पढ़ीए इहदे च अंदर की है फिर अंदर देखदे गए वी हाँ इहदे सस्पेंशन इदां हुंदे ने या तां करके महंगे ने एयर सस्पेंशन ने टायर्स ने इह चीज़ां उहनां दी डिटेल अंदर अंदर जांदे रहे तां पता लग्गिया वी अपने इंडिया च इह चीज़ां हो नहीं रहियां अपने इत्थे बणदियां नहीं टैक्नोलॉजी दे आर एंड डी दे पैसे ने तां उही आर एंड डी करते करते चीज़ा हूँ असं आप बनाने लग गए
ਤਾਂ ਉਹ ਜਿਹੜੀਆਂ ਚੀਜ਼ਾਂ ਇੱਥੇ ਹੀ ਹੁਣ ਬਣਨ ਲੱਗ ਗਈਆਂ ਜਿਹੜੀ ਪਹਿਲਾਂ ਨਹੀਂ ਬਣਦੀਆਂ ਸੀ। ਕਾਲਜ ਟਾਈਮ 'ਤੇ ਜਿਵੇਂ ਤੁਸੀਂ ਕਿਹਾ ਕਿ 3-4 ਸਾਲ ਬਾਅਦ ਧਿਆਨ ਆਇਆ ਕਿ ਮੇਰਾ ਤਾਂ ਇੰਟਰਸਟ ਹੀ ਮਸ਼ੀਨਸ ਦੇ ਵਿੱਚ ਆ, ਉਦੋਂ ਕਿਹੜੀ ਐਸੀ ਕੋਈ ਚੀਜ਼ ਹੁੰਦੀ ਹੈ ਜਿਹੜੀ ਜਾਂ ਤਾਂ ਸਾਹਮਣੇ ਆ ਜਾਂਦੀ ਆ ਜਾਂ ਕੋਈ ਗੱਲ ਹੋ ਜਾਂਦੀ ਆ ਜਿਸ ਤੋਂ ਲੱਗਦਾ ਕਿ ਨਹੀਂ ਯਾਰ ਹੁਣ ਪ੍ਰੋਫੈਸ਼ਨ ਥੋੜ੍ਹਾ ਜਿਹਾ ਚੇਂਜ ਕਰਨਾ ਪੈਣਾ ਵਾ? ਉਹਦੇ ਵਿੱਚ ਇੱਦਾਂ ਸੀਗਾ ਜਿਵੇਂ ਮਤਲਬ ਸਾਡਾ ਇੱਕ ਗਰੁੱਪ ਸੀਗਾ, ਉਹਦੇ ਵਿੱਚ ਕੋਈ ਸੀਨੀਅਰਸ ਵੀ ਸੀਗੇ ਸਾਡੇ, ਮਤਲਬ ਓਬਵੀਅਸ ਜੀ ਗੱਲ ਹੈ ਵੀ ਸੀਨੀਅਰ ਨੇ ਇੱਕ ਸਾਲ ਪਹਿਲਾਂ ਜ਼ਿੰਦਗੀ ਸਾਡੇ ਤੋਂ ਦੇਖ ਲੈਣੀ ਹੈ। ਪਹਿਲਾਂ ਬੜਾ ਵਧੀਆ ਕਾਲਜ ਟੂਰਸ ਵਗੈਰਾ ਲੈਕਚਰ ਵਗੈਰਾ ਬੜਾ ਵਧੀਆ ਕਰਦੇ ਰਹੇ ਸਾਰਾ। ਸੀਨੀਅਰ ਪਾਸ ਆਊਟ ਹੋਏ 3-4 ਮਹੀਨੇ ਬਾਅਦ ਜਦੋਂ ਆਪਣੀ ਉਹ ਡਿਗਰੀ ਲੈਣ ਆਏ, ਉਹਨਾਂ ਤੋਂ ਪੁੱਛਿਆ ਹਾਂਜੀ ਭਾਅ ਜੀ ਕਿਵੇਂ ਫਿਰ ਬਾਹਰ ਪੈਸੇ ਕਮਾ ਰਹੇ ਹੋਣ, ਕਹਿੰਦਾ ਵੀਰੇ ਜ਼ਿੰਦਗੀ ਤਾਂ ਇੱਥੇ ਤੱਕ ਹੀ ਸੀਗੀ, ਹੁਣ ਅੱਗੇ ਤਾਂ ਮਤਲਬ ਬੋਸ ਕਹਿ ਰਿਹਾ ਵੀ ਉੱਥੋਂ ਉੱਥੇ ਜਾ, ਉਹ ਡਾਕਟਰ ਕੋਲ ਜਾ, ਇੱਦਾਂ ਜਾ। ਮੈਂ ਕਿਹਾ ਯਾਰ ਇਹ ਤਾਂ ਮਤਲਬ ਕਈ ਬੰਦਿਆਂ ਦੀ ਨੇਚਰ ਹੁੰਦੀ ਹੈ ਇੱਦਾਂ ਦੀ, ਕਈ ਬੰਦੇ ਥੋੜ੍ਹਾ ਜਿਹਾ ਬੋਸੀ ਹੁੰਦੇ ਵੀ ਆਪਣਾ ਜਿਵੇਂ ਆਪ ਕਰਨ ਵਾਲਾ, ਜਿਵੇਂ ਕਾਲਜ 'ਚ ਵੀ ਮੇਰਾ ਇੱਦਾਂ ਹੀ ਸੀਗਾ ਵੀ ਜਿਹੜਾ ਅਲੱਗ ਹੀ ਆਪਣੇ ਤਰੀਕੇ ਨਾਲ ਹੀ ਸਾਰਾ ਕਰਨਾ, ਅਤੇ ਇਹ ਦੇਖਿਆ ਵੀ ਜੋਬ ਦੇ ਵਿੱਚ ਆਪਣਾ ਸੈਟਿੰਗ ਬੈਠਣੀ ਨਹੀਂ, ਕੁਛ ਆਪਣਾ ਜਿਹੜਾ ਦੇਖਣਾ ਪੈਣਾ, ਅਤੇ ਫਿਰ ਦੇਖਿਆ ਵੀ ਆਉਂਦਾ ਕੁਛ ਨਹੀਂ ਗਾ, ਕਰਨਾ ਕੀ ਹੈ, ਕਰਿਆਨੇ ਦੀ ਦੁਕਾਨ ਤਾਂ ਹੁਣ ਖੋਲ੍ਹ ਨਹੀਂ ਸਕਦੇ ਵੀ ਚਲੋ ਵੀ ਜੇ ਕੁਛ ਜਿਹੜਾ ਨਹੀਂ ਕਿਸੇ ਚੀਜ਼ 'ਚ ਇੰਟਰਸਟ ਹੈਗਾ। ਇੰਟਰਸਟ ਸੀਗਾ ਮਸ਼ੀਨ ਦੇ ਵਿੱਚ, ਤਾਂ ਸੋਚਿਆ ਵੀ ਚਲੋ ਜੇ ਆਪਾਂ ਕਿਤੇ ਜੋਬ ਵੀ ਕਰਾਂਗੇ ਤਾਂ ਆਪਣੀ ਅਲੱਗ ਬਾਈਕ 'ਤੇ ਜਾਇਆ ਕਰਾਂਗੇ ਵੀ ਕੁਛ ਤਾਂ ਵੱਖਰਾ ਹੋਊਗਾ। ਅਤੇ ਉਹ ਬਾਈਕ ਬਣਵਾਉਣ ਵਾਸਤੇ ਜਦੋਂ ਮੈਂ ਇੱਧਰ ਉੱਧਰ ਦੇਖਿਆ ਵੀ ਕੋਈ ਸੀਗਾ ਹੀ ਨਹੀਂ ਬਣਾਉਣ ਵਾਲਾ, ਫਿਰ ਇੱਕ ਮਾਇੰਡ 'ਚ ਆਇਆ ਵੀ ਜੇ ਕੋਈ ਵੀ ਨਹੀਂ ਹੈਗਾ ਤਾਂ ਕੰਪੀਟੀਸ਼ਨ ਜ਼ੀਰੋ ਹੈ। ਮਤਲਬ ਇੱਕ ਸਾਇੰਸ ਦਾ ਸਟੂਡੈਂਟ ਹਾਂ ਮੈਂ, ਜਿੱਥੇ ਕੰਪੀਟੀਸ਼ਨ ਜ਼ੀਰੋ ਹੈ ਉੱਥੇ ਜਿਹੜਾ ਮਤਲਬ ਫੇਲ ਤਾਂ ਤੁਸੀਂ ਹੋ ਹੀ ਨਹੀਂ ਸਕਦੇ, ਕੁਛ ਵੀ ਬਣਾਓਗੇ ਤਾਂ ਉਹ ਪ੍ਰੋਡਕਟ ਜਿਹੜਾ ਆ ਵੀ ਕੰਪੀਟੀਸ਼ਨ ਨਹੀਂ ਹੈਗਾ ਤਾਂ ਉਹ ਵਿਕੂਗਾ ਹੀ। ਬਸ ਉਸੇ ਤਰ੍ਹਾਂ ਮਤਲਬ ਪਹਿਲਾਂ ਬਿਜ਼ਨਸ ਵਿਊ ਦੇ ਨਾਲ ਨਹੀਂ ਉਹਨੂੰ ਦੇਖਿਆ, ਪਹਿਲਾਂ ਆਪਣਾ ਆਪਣਾ ਇੱਕ ਦੋ ਯਾਰਾਂ ਦੋਸਤਾਂ ਨੇ ਆਪਣੇ ਬਣਵਾਏ, ਪਰ ਹੌਲੀ ਹੌਲੀ ਜਦੋਂ ਉਹਨੂੰ ਸੋਸ਼ਲ ਮੀਡੀਆ 'ਤੇ ਬੜੀ ਹੈਲਪ ਰਹੀ ਹੈ ਅਤੇ ਹੁਣ ਤਾਂ ਓਵਰਸੀਜ਼ ਕਸਟਮਰ ਵੀ ਨਾਲ ਜੁੜੇ ਹੋਏ ਨੇ, ਅਤੇ ਬੜਾ ਵਧੀਆ ਉੱਤੇ ਵਾਲੀ ਦੀ ਕਿਰਪਾ ਆ, ਵਿੱਚ ਬਹੁਤ ਵਧੀਆ ਹੋ ਗਿਆ ਸਿਸਟਮ। ਅਤੇ ਪਹਿਲੀ ਬਾਈਕ ਕਿਸ ਟਾਈਮ ਬਣਾਈ ਸੀ, ਕੀ ਸੋਚ ਕੇ ਬਣਾਈ ਸੀ ਅਤੇ ਉਹ 'ਚ ਖਾਸੀਅਤ ਕੀ ਸੀ? ਪਹਿਲੀ ਬਾਈਕ ਜਿਹੜੀ ਵੀ ਓਬਵੀਅਸ ਜੀ ਗੱਲ ਹੈ, ਜਿਵੇਂ ਸੋਚਿਆ ਸੀ ਵੀ ਕੁਛ ਅਲੱਗ ਬਣਾਉਣਾ, ਤਾਂ ਨੋਰਮਲ ਜਿਹੜੇ ਸਾਰੇ ਨਾ ਪੈਟਰੋਲ ਫਿਊਲ ਹੁੰਦੇ ਨੇ, ਜਿਵੇਂ ਹੁਣ ਤਾਂ ਚਲੋ ਇਲੈਕਟ੍ਰਿਕ ਵੀ ਆ ਗਏ, ਉਹ 10-11 ਸਾਲ ਪਹਿਲਾਂ ਇਲੈਕਟ੍ਰਿਕ ਨਹੀਂ ਸੀਗਾ, ਇਕੱਲੇ ਪੈਟਰੋਲ ਫਿਊਲ ਵਾਲੇ ਹੁੰਦੇ ਸੀ। ਮੈਂ ਸਭ ਤੋਂ ਪਹਿਲਾਂ ਚੂਜ਼ ਕੀਤਾ ਸੀ ਵੀ ਡੀਜ਼ਲ, ਅਤੇ ਮੇਰਾ ਮੋਟਰਸਾਈਕਲ ਹੋਣਾ ਚਾਹੀਦਾ ਇੱਕ ਡੀਜ਼ਲ, ਜਿਵੇਂ ਕਈ ਦੋਜੀਆਂ ਕੋਲ ਜਿਹੜੇ ਬੁਲਟ ਹੁੰਦੇ ਨੇ ਡੀਜ਼ਲ, ਮੈਂ ਉਹ ਬੇਸ ਯੂਜ਼ ਕੀਤਾ ਸੀ ਡੀਜ਼ਲ, ਅਤੇ ਆਪਣਾ ਜਿਹੜਾ ਹੈ ਵੀ ਇਨਫੀਲਡ ਉਸ ਉਹਦੇ ਵਿੱਚ ਇਨੋਵੇਸ਼ਨ ਕੁਛ ਇੱਦਾਂ ਦੀਆਂ ਕੀਤੀਆਂ, ਜਿਵੇਂ ਡੀਜ਼ਲ ਮੋਟਰਸਾਈਕਲ ਬੰਦ ਹੋ ਗਏ ਸੀ ਕਿਉਂਕਿ ਉਹ ਸਰਦੀਆਂ ਸਟਾਰਟ ਨਹੀਂ ਹੁੰਦੇ ਸੀ, ਇੱਕ ਧੂੰਆਂ ਬਹੁਤ ਜ਼ਿਆਦਾ ਮਾਰਦੇ ਸੀ, ਉਹ 2-3 ਚੀਜ਼ਾਂ ਉਹਦੀ ਦਿੱਕਤਾਂ ਮੈਂ ਦੂਰ ਕੀਤੀਆਂ ਸੀ। ਇੱਕ ਉਹਦੇ 'ਚ ਹੀਟਰ ਲਗਾਇਆ ਸੀ ਵੀ ਉਹ ਸਰਦੀਆਂ ਸਟਾਰਟ ਹੋ ਜਾਵੇ, ਉਹਦੀ ਲੁੱਕਸ ਜਿਹੜੀ ਹੈ US ਆਰਮੀ ਦੇ ਮੋਟਰਸਾਈਕਲ ਜਿਹੜੇ ਆਉਂਦੇ ਹੁੰਦੇ ਸੀ ਉਸ ਤਰ੍ਹਾਂ ਦੀ ਉਹਦੀ ਲੁੱਕ ਬਣਾਈ ਸੀ, ਉਹ ਬੜਾ ਵਧੀਆ, ਲੋਕਾਂ ਨੇ ਬੜਾ ਪਸੰਦ ਕੀਤਾ ਸੀ, ਉਹਨੂੰ ਬੜਾ ਰਿਸਪੋਂਸ ਉਹਦਾ ਵਧੀਆ ਹੈ। ਬਸ ਉੱਥੋਂ ਹੀ ਫਿਰ ਅੱਗੇ ਚੀਜ਼ਾਂ ਚੱਲਦੀਆਂ ਗਈਆਂ ਜੀ। ਅਤੇ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ ਜਾਂ ਲੁਧਿਆਣੇ ਦੇ ਵਿੱਚ ਹੀ ਨਹੀਂ, ਬਾਹਰ ਤੱਕ ਤੁਸੀਂ ਫੇਮਸ ਹੋ, ਉੱਥੇ ਤੱਕ ਕਿੱਦਾਂ ਪਹੁੰਚ ਹੋਈ? ਬਾਹਰ ਤੱਕ ਕੁਛ ਕਹਿ ਸਕਦੇ ਹਾਂ, ਜਿਵੇਂ ਅੱਜ ਕੱਲ੍ਹ ਨਾ ਗਲੋਬਲਾਈਜੇਸ਼ਨ ਹੋ ਗਈ ਹੈ, ਦੁਨੀਆ ਬੜੀ ਛੋਟੀ ਹੋ ਗਈ, ਕੁਛ ਵੀ ਚੀਜ਼ ਤੁਸੀਂ ਸੋਸ਼ਲ ਮੀਡੀਆ 'ਤੇ ਪਾਉਂਦੇ ਹੋ ਕਿਤੋਂ ਵੀ ਕੋਈ ਵੀ ਜਿਹੜਾ ਉਹਨੂੰ ਦੇਖ ਕੇ ਤੁਹਾਨੂੰ ਔਡਰ ਕਰ ਸਕਦਾ ਹੈ। ਅਤੇ ਬਾਹਰੋਂ ਔਡਰ ਆਉਣ ਦਾ ਮੇਨ ਇਹ ਕਾਰਨ ਇਹ ਹੈ ਵੀ ਜਿਹੜੀ ਐਕਸੀਲੈਂਸ ਲੈਵਲ ਜਿਹੜਾ ਵਰਕਮੈਨਸ਼ਿਪ ਉਹ ਚਾਹੁੰਦੇ ਨੇ, ਮਤਲਬ ਉਹਨਾਂ ਨੂੰ ਜਿਹੜਾ ਉੱਥੇ ਮਿਲਦੀ ਹੈ ਅਮੈਰੀਕਾ ਕੈਨੇਡਾ ਦੇ ਵਿੱਚ, ਪਰ ਉੱਥੇ ਲੇਬਰ ਚਾਰਜਿਸ ਬਹੁਤ ਜ਼ਿਆਦਾ ਨੇ, ਪ੍ਰਾਈਜ਼ ਹੀ ਬਹੁਤ ਹੋ ਜਾਂਦਾ ਉਹ, ਮਤਲਬ ਆਪਾਂ ਉਹਨਾਂ ਨੂੰ 1/4 ਪ੍ਰਾਈਜ਼ 'ਤੇ ਲੈਵਲ ਉਹੀ ਦੇ ਦਿੰਦੇ ਹਾਂ। ਅਤੇ ਇੱਕ ਉਹਨਾਂ ਨੂੰ ਐਵੇਂ ਹੁੰਦਾ ਵੀ ਆਪਣੇ ਪੰਜਾਬ ਤੋਂ ਚੀਜ਼ ਆਈ ਹੈ ਵੀ ਰੂਟਸ ਜਿਹੜੀਆਂ ਨੇ ਇੱਥੋਂ ਨੇ। ਅਤੇ ਕਈ ਜਿਹੜੇ ਇੰਟੀਰੀਅਰ ਡਿਜ਼ਾਈਨਰ ਜਿਹੜੇ ਦੁਬਈ ਦੇ ਵਿੱਚ ਕੰਮ ਕਰਦੇ ਨੇ, ਕਿਤੇ ਕੰਮ ਕਰਦੇ, ਨਿਊ ਦਿੱਲੀ ਤੋਂ ਬੈਂਗਲੋਰ ਤੋਂ ਗਏ ਹੁੰਦੇ, ਇੱਕ ਉਹਨਾਂ ਨੂੰ ਥੋੜ੍ਹਾ ਜਿਹਾ ਟਰੱਸਟ ਫੈਕਟਰ ਹੁੰਦਾ ਵੀ ਉੱਥੇ ਜਿਹੜਾ ਬਣ ਰਿਹਾ ਤਾਂ ਕੋਈ ਵੀ 19-21 ਗੱਲ ਹੁੰਦੀ ਆਪਾਂ ਦੁਬਾਰਾ ਉਹਨੂੰ ਕਵਰ ਕਰਾ ਸਕਦੇ ਹਾਂ। ਤਾਂ ਉਹ ਜਿਵੇਂ ਦੁਬਈ ਮੋਲ ਦੇ ਵਿੱਚ ਸਾਡਾ ਇੱਕ ਮੋਟਰਸਾਈਕਲ ਗਿਆ ਆ, ਉਹ ਦਿੱਲੀ ਤੋਂ ਹੈ ਡਿਜ਼ਾਈਨਰ ਡੀਡੈਕਰ ਕਰਕੇ, ਉਹ ਦੁਬਈ ਮੋਲ ਦੇ ਵਿੱਚ ਕੁਛ ਸ਼ੋਰੂਮ ਉਹਨਾਂ ਨੇ ਪਲਾਨ ਕੀਤੇ ਨੇ, ਉੱਥੇ ਸਾਡੇ ਵਹੀਕਲਸ ਗਏ ਨੇ ਬਣਾ ਕੇ ਅਸੀਂ ਭੇਜੇ ਨੇ ਉਹ। ਜਿਵੇਂ ਇਸ ਤਰ੍ਹਾਂ ਮੈਂ ਸੋਸ਼ਲ ਮੀਡੀਆ ਦੇ ਉੱਤੇ ਹੀ, ਬਾਕੀ ਲਿੰਕਸ ਹੁਣ ਤਾਂ ਇੰਨੇ ਜ਼ਿਆਦਾ ਜਿਵੇਂ ਅੱਗੇ ਤੋਂ ਅੱਗੇ ਹੋ ਗਏ, ਤਾਂ ਕਿਸੇ ਨੂੰ ਕੁਝ ਅਲੱਗ ਚੀਜ਼ ਚਾਹੀਦੀ ਹੁੰਦੀ ਹੈ ਸਾਨੂੰ ਅਪਰੋਚ ਕਰਦੇ ਨੇ, ਕੋਮਨ ਚੀਜ਼ ਨੋਰਮਲ ਚੀਜ਼ ਹੁੰਦੀ ਤਾਂ ਸਾਨੂੰ ਨਹੀਂ ਫੋਨ ਕਰਦੇ, ਕੁਝ ਅਲੱਗ ਚੀਜ਼ ਚਾਹੀਦੀ ਹੁੰਦੀ ਵੀ ਜਿਹੜਾ ਕੋਈ ਨਹੀਂ ਕਰ ਰਿਹਾ ਉਹ ਸਾਨੂੰ ਅਪਰੋਚ ਕਰਦੇ ਨੇ। ਸਰ ਜਿਵੇਂ ਤੁਸੀਂ ਕਿਹਾ ਕਿ ਡਾਕਟਰੀ ਲਾਈਨ ਦੇ ਵਿੱਚ ਪੂਰੀ ਫੈਮਿਲੀ ਹੈ, ਹੈ ਨਾ, ਅਤੇ ਫਿਰ ਪੇਰੈਂਟਸ ਨੇ ਇਤਰਾਜ਼ ਨਹੀਂ ਕੀਤਾ ਕਿ ਕਿਹੜੇ ਪਾਸੇ ਪੈ ਰਹੇ ਹੋ? ਪੇਰੈਂਟਸ ਨੂੰ ਪਹਿਲਾਂ ਤਾਂ ਐਵੇਂ ਨਹੀਂ ਸੀਗਾ ਨਾ ਵੀ ਇਸੇ ਕੰਮ 'ਚ ਚੱਲ ਜੂਗਾ, ਉਹਨਾਂ ਨੂੰ ਇਹ ਸੀਗਾ ਵੀ ਚੱਲ ਇੱਕ ਮੋਟਰਸਾਈਕਲ ਇਹਨੇ ਕੱਟ ਵੱਟ ਲੈਣਾ, ਪੈਸੇ ਖਰਾਬ ਕਰ ਲੈਣੇ, ਬਣਨਾ ਤਾਂ ਹੈ ਨਹੀਂ ਗਾ, ਅਤੇ ਮਤਲਬ ਆਪਣੇ ਪੈਸੇ ਖਰਾਬ ਕਰਕੇ ਮੁੜ ਕੇ ਕਬਾੜ ਕਬੂੜ 'ਚੋਂ ਵਿਕ ਜਾਣਾ। ਉਹ ਜਿਹੜਾ ਆ ਵੀ ਉਹਦੇ ਉਹਨੂੰ ਟਾਈਮ ਇੰਨਾ ਜ਼ਿਆਦਾ ਦਿੱਤਾ ਜਾਂ ਕੁਛ ਜਿਹੜੇ ਐਕਸਪੀਰੀਅੰਸ ਕਾਰੀਗਰਾਂ ਨਾਲ ਮਿਲ ਕੇ ਉਹਨੂੰ ਬਣਾਇਆ ਅਤੇ ਉਹ ਰਿਸਪੋਂਸ ਵਧੀਆ ਆ ਗਿਆ, ਫਿਰ ਉਹਨਾਂ ਨੂੰ ਥੋੜ੍ਹੀ ਚਿੰਤਾ ਹੋਈ ਵੀ ਯਾਰ ਇਹ ਤਾਂ ਰੋਜ਼ ਹੀ ਹੱਥ ਕਾਲੇ ਕਰਕੇ ਆਉਣ ਲੱਗ ਗਿਆ, ਇਹਦਾ ਕੰਮ ਵੀ ਚੱਲ ਪਿਆ, ਇਹ ਥੋੜ੍ਹਾ ਜਿਹਾ ਚੱਕਰ ਹੈ। ਕਹਿੰਦੇ ਵੀ ਤੂੰ ਛੱਡ ਇਹਨੂੰ ਯਾਰ, ਤੂੰ ਬਾਹਰ ਬੂਹਰ ਚਲੇ ਜਾ ਜਾਂ ਕੁਛ ਹੋਰ,
फिर जो मैं देखा भी पलड़ा हूँ वर्कशॉप वाला फैक्ट्री वाला मेरा भारा हो रहा जॉब वाला मैं इदा लग रहा भी उत्थे मेरा टाइम वेस्ट हो रहा मैं उन जस्टिस नहीं कर पा रहा वो जॉब के तो मैं लगे भी वो छड़नी चाहिए हूँ किसी होर जिन्हों लोड़ है वो जॉब लवे तो मौका मिले जॉब नु छड़ना आसान सी क्योंकि पैकेज बहुत अच्छा सी जॉब नु छड़ना मतलब पैकेज दी गल तां चलो मतलब जिन्नू जिन्ने पैसे मिलदे ना वो अपना उन्ना घेरा बना लैंदा है जिवें हुण तुहानू 40,000-50,000 रुपया मिल रहा है 50,000 रुपया मिल रहा बंदे दा वो एक फिक्स हो जांदा वी इत्थों इन्ने आने ने आ मैं इन्नी ईएमआई देनी आ मैं बाइक दी किस्त देनी आ फोन दी किस्त देनी इन्ने घरे देने वो जिहड़ा छड़ना बड़ा मुश्किल हुंदा एक पर कोविड टाइम होण दे करके कोविड जिहड़ा 1-2 साल रहा उहदे च बंदे दीआं जरूरतां ना उहने मतलब शौक बिल्कुल खत्म कर ले सिर्फ जरूरत ते पैसा खर्च करन लग गया फिर मैं देखिआ वी मेरा कोई खर्चा नहीं हैगा भी आप कोई नशा नहीं करते कोई आप महंगी गड्डी नहीं रखी भी खर्चा तो अपना है नहीं गा अपना चल सकता जे एक साल मैं स्ट्रगल भी करनी पेगी ना वर्कशॉप चलाने तो मतलब मैं जॉब छड़ के पूरा उन्होंने टाइम दूंगा तो चीज़ा हो जाएगी बस इस तरीके फिर एक बड़ा स्टैप सीगा जॉब छड़ के तो मैं कहना चाहूँगा यंगस्टर भी जे कद मतलब थोड़ा इदा लगता भी किसी चीज़ का थोड़े जो टैलेंट हैगा या तो उन्होंने एकदम जोड़ा अपना अर्निंग सोर्स खत्म करके ना उन्होंने चूज करो नाल अपनी जॉब करो तो जोड़ा उन्होंने चालू रखो वे जो थोड़ू होर टैलेंट इकट्ठा हो गया स्किल्स थोड़े डिवेलप हो गए फिर एक मोमेंट इदा का आऊगा जो थोड़ू दोनों बराबर लगन लग जाएंगे उस वे अपने स्किल में लैके चलो फिर जॉब छोड़ दो कितने कितने एक टाइम ऐसा भी आया सीगा कि वर्कशॉप खोलन के लिए ही तुम अपनी डिग्री नु भी दांत लगाया सी हाँ वो मतलब वर्कशॉप खोलन का उस वे नहीं उस वे मैं ये भी जे डिग्री पूरी होगी फिर मैं घरदिया ने फार्मा के जॉब लवा देना तो हजे मैं वर्कशॉप का तो प्लैन नहीं उस वे पर मैं ऐसा भी एक बार मैं देखा भी आसा पासा भी जॉब तो इलावा की ऑप्शन ने तो मैं लास्ट सैम के पेपर छड़ते थे अपने लास्ट सैमेस्टर के क्योंकि जो पेपर खत्म हो जाते फिर नाल जॉब हो जानी सी तो वो एक टाइम मिल गया 6 महीने का भी हूँ अगले जी एलीट के थ्रू जो स्टूडेंट्स है उन्होंने भी अगले सैम उन्होंने पेपर होने वो 6 महीने मैं दिल्ली रहा सहारनपुर ट्रैवल किया मैं कई सारी वर्कशॉप विजिट की हैं भी जीरो तो स्टार्टअप जोड़ा या भी कि हों 3-4 महीने मैंने कर करके पता लग गया भी इदा करके आह चीज़ा चाहिए ने तो वो जो बजट ज़्यादा आ भी मेरे तो कोई इन्ने पैसे घर का लोन राजी नहीं है भी वह फार्मा का स्टूडेंट के उत्ते कोई भी वो तू ओदे थले वड़ जा वेल्डिंग कर लै ये कर लै मतलब वो सेंस ही नहीं बनती कोई या तो पहला तो जिवें हुंदा ना कई घरदिया का मेटल का कारोबार हुंदा आ तो उन्होंने समझ आती भी वेल्डिंग वुल्डिंग इदा के वर्ड साढ़े घर कहीं यूज नहीं होंगे उत्थे हुंदी सी टैबलेट कैप्सूल इंजैक्शन पट्टी मतलब स्टिचेस लग गए जी वे मतलब इदा दीज़ा होंदिया सी बिल्कुल ही अलग सीगा ता फिर मैं ये देखा भी एक वर्कशॉप सी साढ़े भाजी की उन्होंने मैं क्या भी मैं थोड़ा रेंट जिहड़ा आ भी अद्धा पे कर दिया करूँगा इतने टूल्स वगैरह मैं यूज़ करने क्योंकि आंदा ही नहीं सी काम सोशल मीडिया से ऑनलाइन देखना तो हथीं काम करना बड़ा बिल्कुल डिफरेंट हुंदा है पर उहदे विच जंप किया तो हौली हौली जो करन लग गए चीज़ा फिर पता लग गया भी ये जिहड़े ने यही बेसिक चीज़ा यूज करके आपां बहुत वधिया जिहड़े ने एक्सट्रीम प्रोडक्ट्स भी बना सकते हैं उही उहदे विच कुछ एडवांस मशीन जिहड़ियां लोड़ सीगियां कुछ कोर्सेस सीगे कुछ जिहड़ा ऑनलाइन कुछ कोर्सेस सीगे भी कंप्यूटर दे भी सॉलिड वर्क्स वगैरह दे नाल आपां बहुत ज़्यादा वधिया उन चीज़ों किवें कर सकदे ओ सारे कोर्सेस कीते हजे भी करदे जा रहे हैं अगे अगे ਤਾਂ ਉਹ ਬੜਾ ਵਧੀਆ ਸਾਰੀ ਚੀਜ਼ਾਂ ਆਪਸ 'ਚ ਬੈਠਦੀਆਂ ਗਈਆਂ ਤੇ ਜਦੋਂ ਪੇਰੈਂਟਸ ਨੂੰ ਆਪਣੀ ਪਹਿਲੀ ਤਿਆਰ ਕੀਤੀ ਗਈ ਬਾਈਕ ਦਿਖਾਈ ਤਾਂ ਉਹਨਾਂ ਦਾ ਰਿਐਕਸ਼ਨ ਕੀ ਸੀ ਮਤਲਬ ਉਹਨਾਂ ਨੂੰ ਤਾਂ ਦੇਖ ਕੇ ਬੜੀ ਜ਼ਿਆਦਾ ਉਹਦੀ ਖੁਸ਼ੀ ਹੋਈ ਸੀ ਮੇਰੇ ਫਾਦਰ ਸਾਹਿਬ ਉਹਨੂੰ ਚਲਾਉਂਦੇ ਵੀ ਜੀ ਕਿਤੇ ਜਿਵੇਂ ਇੱਧਰਲੇ ਪਾਸੇ ਮਲਕਪੁਰ ਵਾਲੇ ਏਰੀਆ 'ਚ ਕਦੇ ਆਉਂਦੇ ਸੀ ਤਾਂ ਜਿਵੇਂ ਸਾਰੇ ਲੋਕ ਉਹਦੀ ਪ੍ਰਸ਼ੰਸਾ ਕਰਦੇ ਸੀ ਨਾ ਫਿਰ ਉਹਨਾਂ ਨੂੰ ਲੱਗਦਾ ਵੀ ਯਾਰ ਵਾਕਈ ਕੋਈ ਚੀਜ਼ ਇਹਨੇ ਕੀਤੀ ਹੈ ਵੀ ਕੁਝ ਬਣਾਇਆ ਆ ਵੀ ਪਰ ਉਹ ਇਹ ਨਹੀਂ ਚਾਹੁੰਦੇ ਸੀਗੇ ਵੀ ਇਹ ਹੀ ਬਣਾਈ ਜਾਵੇ ਵੀ ਬਣਾਤੀ ਚੱਲ ਠੀਕ ਹੈ ਹੁਣ ਤੂੰ ਕਿਹਾ ਸੀ ਜੋ ਬਣਾ ਲਿਆ ਆਪਣਾ ਪਰ ਤੂੰ ਹੁਣ ਦੂਜਾ ਜਿਹੜਾ ਆਪਣਾ ਸੀਗੀ ਲਾਈਨ ਉਹਦੇ 'ਤੇ ਹੀ ਆ ਜਾ ਵੀ ਇੰਨੇ ਪੈਸੇ ਖਰਾਬ ਕੀਤੇ ਨੇ ਇੰਨੇ ਸਾਲ ਖਰਾਬ ਕੀਤੇ ਨੇ ਫਾਰਮਾਂ 'ਤੇ ਉਹਦੇ ਕਾਰਨ ਹੀ ਉਹ ਮੈਂ ਉਹਨੂੰ ਪਲੱਸ ਵੀ ਕਹਿ ਲੈਂਦਾ ਵੀ ਜੋਬ ਦੇ ਵਿੱਚੋਂ ਜਿਹੜੇ ਪੈਸੇ ਆਉਂਦੇ ਸੀ ਮੈਂ ਉਹਦੇ ਨਾਲ ਹੀ ਸਾਰੇ ਟੂਲ ਬਾਏ ਕੀਤੇ ਨੇ ਕੁਛ ਜਿਹੜੇ ਕਿਉਂਕਿ ਮੈਨੂੰ ਤਾਂ ਪਹਿਲਾਂ ਕੰਮ ਆਉਂਦਾ ਨਹੀਂ ਸੀਗਾ ਕਾਰੀਗਰ ਜਿਹੜੇ ਮੈਂ ਰੱਖੇ ਸੀ ਉਹਨਾਂ ਨੂੰ ਸੈਲਰੀਆਂ ਮੈਂ ਆਪਣੀ ਜੋਬ ਉੱਧਰੋਂ ਕਮਾ ਕੇ ਫਿਰ ਉਹਨਾਂ ਨੂੰ ਦਿੰਦਾ ਸੀ ਵੀ ਤੁਸੀਂ ਜਿਹੜਾ ਆਹ ਕੰਮ ਕਰੋ ਅਤੇ ਹੌਲੀ ਹੌਲੀ ਇੱਕ ਲੈਵਲ ਆਇਆ ਫਿਰ ਮਤਲਬ ਕਾਰੀਗਰ ਵੀ ਅਰਨ ਕਰਨ ਲੱਗ ਗਏ ਅਤੇ ਮੈਂ ਆਪ ਵੀ ਜਿਹੜਾ ਕੰਮ ਕਰਨ ਲੱਗ ਗਿਆ ਫਿਰ ਜੋਬ ਦੀ ਇੰਨੀ ਜ਼ਿਆਦਾ ਲੋੜ ਨਹੀਂ ਰਹੀ ਜੀ ਅਤੇ ਹੁਣ ਤੱਕ ਦਾ ਸਭ ਤੋਂ ਬੈਸਟ ਬਾਈਕ ਜਿਹੜਾ ਮੋਡੀਫਾਈ ਕੀਤਾ ਹੋਵੇ बेस्ट बाइक की बजाय तो मैं ट्राइक कहूँगा क्योंकि ट्राइक मैं 1-2 ही किए ने बाइक बहुत ज़्यादा करते तो ट्राइक मुंबई में भेजा सीगा वो हार्ले डेविडसन का 16cc सीगा वो 3 टायर लगाए थे एक रिवर्स गेयर सीगा वो मतलब मेरे वास्ते स्पैशल एक चैलेंज सीगा भी वो बाइक नूं आपां ट्राइक च कन्वर्ट करना रिवर्स गेयर लगाना
ਤੇ ਉਹਦੀ ਮਤਲਬ ਸਲੀਕ ਜੀ ਪੂਰੀ ਬੋਡੀ ਸੀਗੀ, ਯੂਨੀ ਬੋਡੀ ਪੂਰੀ ਪੂਰੀ ਇਕੱਠੀ ਉਤਰ ਜਾਂਦੀ ਸੀ। ਮੈਂ ਤੁਹਾਨੂੰ ਪਿਕਚਰਸ ਉਹਦੀਆਂ ਦਿਖਾਉਣਾ, ਉਹ ਮਤਲਬ ਬਿਲਕੁਲ ਅਲੱਗ ਸੀਗਾ। ਉਹ ਆਈ ਬਿਲੀਵ ਕਿ ਉਹ ਮੇਰੇ ਵਾਸਤੇ ਚੈਲੰਜ ਸੀਗਾ ਉਹਨੂੰ ਕਰਨਾ। ਤੇ ਹੋਰ ਵੀ ਬਾਈਕਸ ਨੇ ਤੁਹਾਡੇ ਕੋਲ, ਉਹਨਾਂ ਨੂੰ ਦਿਖਾ ਸਕਦੇ ਹੋ ਕਿ ਤਿਆਰ ਕੀਤਾ ਤੁਸੀਂ? ਆਹ ਜੀ ਮੈਨੇ ਹਾਰਲੇ ਡੇਵਿਡਸਨ ਜ਼ਿਆਦਾ ਨਹੀਂ ਆਪਣੇ ਕੋਲ ਜਿਹੜਾ ਕੰਮ ਹੋਣਾ, ਤੇ ਇਹ ਸਟਰੀਟ 750 ਕਰਕੇ ਹਾਰਲੇ ਡੇਵਿਡਸਨ ਦਾ ਬਾਈਕ ਆਉਂਦਾ ਹੈ। ਉਹਨੂੰ ਜਿਹੜਾ ਆ ਵੀਲ ਬੇਸ ਉਹਦਾ ਲੌਂਗ ਕੀਤਾ ਹੋਇਆ, ਪਿੱਛੇ ਟਾਇਰ ਜਿਹੜਾ ਆ ਵਾਈਡ ਕੀਤਾ ਹੋਇਆ, ਤੇ ਲੋਅ ਰਾਈਡਰ ਲੁੱਕ ਕੀਤੀ ਹੋਈ ਹੈ। ਤੇ ਇਹੀ ਬਾਈਕ ਜਿਹੜਾ ਆ ਵੀ ਕੋਇਲ ਸਪ੍ਰਿੰਗ 'ਚ ਵੀ ਅਸੀਂ ਬਣਾਉਂਦੇ ਹਾਂ, ਏਅਰ ਸਸਪੈਂਸ਼ਨ 'ਚ ਵੀ ਬਣਾਉਂਦੇ। ਇਸ ਉਹ ਜਿਹੜਾ ਹਜੇ ਕੰਪਲੀਟ ਹੋ ਗਿਆ ਉਹਦਾ ਪੇਂਟ ਹੋਣਾ, ਉਹ ਵਾਲਾ ਏਅਰ ਸਸਪੈਂਸ਼ਨ ਵਾਲਾ ਨੋਰਮਲ ਸਿਮਲਰ ਹੈ। ਇਹ ਜਿਹੜਾ ਇਹ ਬਾਈਕ ਬੜਾ ਫੇਮਸ ਹੈ, ਲੋਕ ਸਰਚ ਕਰਦੇ ਬੈਲਾਡੋਨਾ ਕਰਕੇ, ਦਾ 4-5 ਸਾਲ ਪਹਿਲਾਂ ਅਸੀਂ ਬਣਾਇਆ ਸੀ। ਤੇ ਇਹਦੇ ਵਿੱਚ ਇਨਗ੍ਰੇਵਿੰਗ ਵਰਕ ਜਿਹੜਾ ਆ ਤੇ ਪੇਂਟ ਜੋਬ ਵਗੈਰਾ ਸਾਰਾ ਕਾਫੀ ਅਲੱਗ ਹੈ। ਏਅਰ ਸਸਪੈਂਸ਼ਨ ਇਹਦੇ 'ਚ ਵੀ ਹੈ, ਬਾਈਕ ਵੀ ਜਿਹੜੀ ਉੱਚੀ ਵੀ ਹੋ ਜਾਂਦੀ ਹੈ, ਡਾਊਨ ਵੀ ਹੋ ਜਾਂਦੀ ਹੈ, ਜਸਟ ਪੁਸ਼ ਆਫ ਦਾ ਬਟਨ। ਸਰ ਜਿਹੜੀ ਆਹ ਚੀਜ਼ਾਂ ਨੇ ਜ਼ਿਆਦਾਤਰ ਅਸੀਂ ਹਾਲੀਵੁੱਡ ਮੂਵੀਜ਼ ਦੇ ਵਿੱਚ ਦੇਖੀਆਂ, ਜਾਂ ਅਸੀਂ ਪਿਕਚਰ ਜਿਹੜੀਆਂ ਦੇਖਦੇ ਹੁੰਦੇ ਸੀਗੇ ਡਿਜ਼ਨੀ 'ਤੇ ਜਾਂ ਕੁਛ ਉਹਦੇ ਵਿੱਚ ਦੇਖਦੇ ਸੀ, ਵਰਕਸ਼ਾਪ ਬਣਾਈ ਹੁੰਦੀ ਸੀਗੀ ਅਤੇ ਇੱਦਾਂ ਦੀਆਂ ਚੀਜ਼ਾਂ। ਜਿਵੇਂ ਤੁਸੀਂ ਉੱਧਰ ਟਰੱਕ ਵੀ ਦਿਖਾਇਆ, ਇੱਕ ਵਾਰ ਦਰਸ਼ਕਾਂ ਨੂੰ ਵੀ ਦਿਖਾਓਗੇ ਕੀ ਹੈ ਉਹ? ਟੋਟਲ ਸਕ੍ਰੈਚ ਤੋਂ ਬਣਾਉਣਾ ਕਹਿ ਲਓ ਵੀ ਇਹ ਪੂਰਾ ਜਿਹੜਾ ਆਲਮੋਸਟ ਇਹਦਾ ਸ਼ੈਲ ਬਣ ਗਿਆ ਪੂਰਾ, ਵੀਲਸ ਇਹਦੇ ਜਿਹੜੇ ਦੋ ਲੱਗ ਗਿਆ, ਡਿਫਰੈਂਸ਼ੀਅਲ ਤੀਜਾ ਤਿਆਰ ਹੋ ਰਿਹਾ, ਮਹੀਨੇ ਦੋ ਮਹੀਨੇ ਦੇ ਵਿੱਚ ਔਨ ਰੋਡ ਹੋਊਗਾ ਵਹੀਕਲ ਜੀ। ਤੇ ਹੁਣ ਪੇਰੈਂਟਸ ਨੂੰ ਪ੍ਰਾਊਡ ਫੀਲ ਹੁੰਦਾ? ਹਾਂ ਪੇਰੈਂਟਸ ਹੁਣ ਤਾਂ ਐਵੇਂ ਲੱਗਦਾ ਹੀ ਹੈ ਹੁਣ, ਕਿਉਂਕਿ ਸੋਸ਼ਲ ਮੀਡੀਆ 'ਤੇ ਕਾਫ਼ੀ ਜ਼ਿਆਦਾ ਆ ਗਿਆ ਹੁਣ, ਮਤਲਬ ਉਹ ਦੱਸਦੇ ਨੇ ਵੀ ਹਾਂ ਇਹ ਹੁਣ, ਮਤਲਬ ਕਿਉਂਕਿ ਉਹਨਾਂ ਦੇ ਮਨ 'ਚੋਂ ਨਿਕਲ ਗਿਆ ਵੀ ਇਹ ਕਦੇ ਵਾਪਸੀ ਫਾਰਮ 'ਚ ਜਾਊਗਾ ਹੁਣ, ਮਤਲਬ ਉਹ ਫਿਰ ਉਹਨੂੰ ਕਹਿ ਲਓ ਵੀ ਮੰਨ ਲਿਆ ਉਹਨਾਂ ਨੇ ਵੀ ਹਾਂ ਇੱਦਾਂ ਹੀ ਹੈ, ਜਾਂ ਐਂ ਕਹਿ ਲਓ ਵੀ ਚਲੋ ਵਧੀਆ ਹੀ ਹੋ ਗਿਆ ਜੋ ਹੋ ਗਿਆ, ਵੀ ਬੱਚਾ ਖੁਸ਼ ਤਾਂ ਹੈ, ਪੈਸੇ ਘੱਟ ਕਮਾ ਰਿਹਾ ਜ਼ਿਆਦਾ ਕਮਾ ਰਿਹਾ ਉਹ ਗੱਲ ਅਲੱਗ ਹੈ, ਪਰ ਐਟ ਦ ਐਂਡ ਜਦੋਂ ਮੈਂ ਡੇ ਆਪਣਾ ਔਫ ਕਰਕੇ ਘਰ ਜਾਂਦਾ ਤਾਂ ਮੈਨੂੰ ਸੈਟੀਸਫੈਕਸ਼ਨ ਹੁੰਦੀ ਹੈ ਵੀ ਇਹ ਡੇ ਵੈਲ ਸਪੈਂਡ, ਕਿ ਵਧੀਆ ਹੋਇਆ ਜੋ ਆਪਾਂ ਕੀਤਾ ਹੈ ਜੀ। ਤੇ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਹੋਰ ਵੀ ਤੁਸੀਂ ਬਣਾਈਆਂ ਨੇ? ਮਤਲਬ ਆਟੋਮੋਟਿਵ ਦੀ ਲਾਈਨ ਦੀ ਕਈ ਵਾਰੀ ਫਰਨੀਚਰਸ ਆਈਟਮ ਇੱਦਾਂ ਦੀਆਂ ਹੁੰਦੀਆਂ ਨੇ ਵੀ ਟੇਬਲ ਕਾਰ ਦੀ ਸ਼ਕਲ ਦਾ ਹੋਣਾ ਚਾਹੀਦਾ, ਜਾਂ ਬੈੱਡ, ਮੈਂ ਆਪਣੇ ਬੇਟੇ ਵਾਸਤੇ ਵੀ ਹੁਣੀ ਕਾਰ ਬੈੱਡ ਬਣਾਇਆ, ਉਹ ਕਾਰ ਦੀ ਸ਼ੇਪ ਦਾ ਆ, ਪਰ ਉਹ 'ਚ ਜਿਹੜਾ ਪਿੱਲੋ ਅਤੇ ਉਹ ਮੈਟਰਸ ਲੱਗਿਆ ਹੋਇਆ ਵੀ ਉਹ ਕਾਰ ਦੀ ਸ਼ੇਪ ਦਾ ਇੱਕ ਬੈੱਡ ਬਣਾਇਆ ਹੋਇਆ। ਹੋਰ ਇੱਦਾਂ ਦੀਆਂ ਮਤਲਬ ਆਟੋਮੋਟਿਵ ਲਾਈਨ ਦੇ ਕੁਝ ਔਰਡਰ ਸਾਡੇ ਕੋਲ ਆਉਂਦੇ ਨੇ ਤਾਂ ਅਸੀਂ ਉਹਨੂੰ ਜ਼ਰੂਰ ਫੁਲੀਫਿਲ ਕਰਦੇ ਹਾਂ। ਬਾਕੀ ਜਿਹੜਾ ਮੇਨ ਸੈਗਮੈਂਟ ਸਾਡਾ ਆ 2-ਵੀਲਰ ਦਾ ਹੀ ਹੈ, ਬਾਈਕਸ ਦਾ ਹੀ ਹੈ, ਕੁਝ ਐਕਸਟ੍ਰੀਮ ਪ੍ਰੋਜੈਕਟ ਇੱਦਾਂ ਦੇ ਰਹਿੰਦੇ ਨੇ ਮਤਲਬ ਜਿਹੜਾ ਇੱਥੇ ਕੋਈ ਨਹੀਂ ਕਰ ਰਿਹਾ ਜੀ, ਤਾਂ ਉਹ ਅਸੀਂ ਕਰ ਦਿੰਦੇ, ਜਿਵੇਂ ਇੱਕ ਜਿਲ ਰਸ਼ੀਅਨ ਟਰੱਕ ਇੱਕ ਬਣਾਇਆ, ਉਹ 6x6 ਵਹੀਕਲ ਹੈ। ਬਾਕੀ ਏਅਰ ਬ੍ਰਸ਼ਿੰਗ ਆਰਟ ਜਿਵੇਂ ਪੇਂਟ ਜੋ ਵਗੈਰਾ ਹੁੰਦਾ ਹੈ, ਜਿਵੇਂ ਉਹ ਇੱਕ ਰੈੱਡ ਬਾਈਕ ਜਿਹੜੀ ਉਹ ਕੈਨੇਡਾ ਡਿਲੀਵਰ ਕਰਨੀ ਹੈ ਅਸੀਂ, ਉਹਦੇ 'ਤੇ ਬਾਬਾ ਦੀਪ ਸਿੰਘ ਜੀ ਦੀ ਪਿਕਚਰ ਬਣੀ ਹੋਈ ਹੈ, ਤੇ ਹੋਰ ਵੀ ਅੰਦਰ ਨੇ ਬਾਈਕਸ ਉਹਨਾਂ 'ਤੇ ਵੀ ਮੈਂ ਸੁਣਿਆ। ਸਪੈਸ਼ਲੀ ਬਾਬਾ ਦੀਪ ਸਿੰਘ ਜੀ ਦੇ ਪਿਕਚਰ ਬਣਾਉਣ ਨੂੰ ਕਿਹਾ ਸੀ ਉਹਨਾਂ ਨੇ? ਹਾਂ ਉਹਨਾਂ ਨੇ ਨਾ ਜਿਵੇਂ ਉੱਥੇ ਕੀ ਉਹ ਨਗਰ ਕੀਰਤਨ ਵਗੈਰਾ, ਜਿਵੇਂ ਉੱਥੇ ਟਰੱਕਰਸ ਨੇ, ਇਹਨਾਂ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ ਹੁੰਦਾ ਵੀ ਰੋਜ਼ ਜਿਹੜਾ ਬਾਈਕ ਯੂਜ਼ ਕਰਨ, ਕਈ ਵਾਰੀ ਉੱਥੇ ਸਨੋ ਜ਼ਿਆਦਾ ਟਾਈਮ ਪੈਂਦੀ ਹੈ, ਤਾਂ ਮਤਲਬ ਇਹ ਬਾਈਕ ਸਿਰਫ ਜਿਵੇਂ ਉਹਨਾਂ ਨੇ ਨਗਰ ਕੀਰਤਨ 'ਚੋਂ ਲੰਡੀਆਂ ਜੀਪਾਂ ਦੇ ਟਰਾਲੀਆਂ ਆਪਣੀਆਂ ਲੈ ਕੇ ਜਾਣੀਆਂ, ਉੱਥੇ ਹੀ ਰਾਈਡ ਕਰਨੀ ਹੈ ਇਹਨਾਂ ਨੇ, ਤਾਂ ਇਹਨਾਂ ਨੇ ਉਹ ਬਾਬਾ ਜੀ ਦੀ ਫੋਟੋ ਇਹਦੇ 'ਤੇ ਬਣਵਾਈ ਹੋਈ ਹੈ। ਕਿੱਥੇ ਕਿੱਥੇ ਤੱਕ ਹੁਣ ਤੱਕ ਤੁਹਾਡੀਆਂ ਬਾਈਕਸ ਨੇ ਜਿਹੜੀਆਂ ਜਾ ਚੁੱਕੀਆਂ ਨੇ? ਕੈਨੇਡਾ ਗਈਆਂ ਨੇ ਜੀ, ਅਮੈਰੀਕਾ ਗਈਆਂ ਨੇ, ਦੁਬਈ ਵੀ ਗਈਆਂ ਨੇ, ਹੁਣ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਾਸਤੇ ਉਹਨਾਂ ਦੇ ਕੁਝ ਨੋਮਸ ਅਲੱਗ ਨੇ, ਉਹ ਆਪਾਂ ਕਲੀਅਰ ਕਰਵਾ ਰਹੇ ਹਾਂ। ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵੀ ਹੁਣ ਜਿਹੜੀਆਂ ਨੈਕਸਟ ਮੰਥ ਤੋਂ ਜਾਣਗੀਆਂ ਬਾਈਕ ਜੀ। ਅਤੇ ਇੰਡੀਆ ਦੇ ਵਿੱਚ ਕਿੰਨਾ ਕੁ ਕਰੇਜ਼ ਆ ਇਹਨਾਂ ਨੂੰ ਲੈ ਕੇ? ਇੰਡੀਆ ਦੇ ਵਿੱਚ ਮਤਲਬ ਪਹਿਲੇ ਸ਼ੁਰੂਆਤੀ ਦੌਰ 'ਤੇ ਤਾਂ ਆਪਾਂ ਕਹੀਏ ਵੀ ਇੰਡੀਆ ਦਾ ਹੀ ਸਾਰਾ ਜਿਹੜਾ ਆਪਾਂ ਕੰਮ ਕਰ ਰਹੇ ਸੀਗੇ ਵੀ ਇੰਡੀਆ 'ਚ ਵੀ ਕਰੇਜ਼ ਆ, ਪਰ ਇੱਥੇ ਜਿਹੜੀਆਂ ਕੁਛ ਟ੍ਰੈਫਿਕ ਰਿਸਟ੍ਰਿਕਸ਼ਨਸ ਨੇ ਵੀ ਇੱਦਾਂ ਨਹੀਂ ਤੁਸੀਂ ਕਰ ਸਕਦੇ, ਇੱਦਾਂ ਨਹੀਂ ਕਰ ਸਕਦੇ, ਤਾਂ ਇੱਥੇ ਥੋੜ੍ਹਾ ਜਿਹਾ ਕੰਮ ਘੱਟ ਹੈ ਜਿਹੜਾ ਇੰਡੀਆ ਦੇ ਕਸਟਮਰ ਨੇ। ਇੱਥੇ ਜਿਹੜੇ ਨੇ ਸਾਡੇ ਸ਼ੋਅ ਬਾਈਕਸ ਬਣਦੇ ਨੇ, ਜਿਹੜੇ ਸ਼ੋਅ ਵਗੈਰਾ ਜਾਣੇ ਨੇ ਉਹ ਇੰਡੀਆ ਤੋਂ ਵੀ ਕਾਫੀ ਹੈ ਕੰਮ, ਪਰ ਜਿਹੜੇ ਰੋਡ ਲੀਗਲ ਵਹੀਕਲ ਨੇ ਉਹ ਇੰਡੀਆ ਵਾਸਤੇ ਅਸੀਂ ਜ਼ਿਆਦਾ ਕਸਟਮਾਈਜ਼ ਨਹੀਂ ਕਰਦੇ, ਕਿਉਂਕਿ ਉਹ ਮਤਲਬ ਐਟ ਦ ਐਂਡ ਉਹ ਇਲੀਗਲੀ ਹੋ ਗਿਆ ਵਹੀਕਲ, ਤਾਂ ਉੱਥੇ ਪੈਸੇ ਲਾਉਣ ਦਾ ਕੋਈ ਇੰਨਾ ਜ਼ਿਆਦਾ ਹੈ ਨੀਗਾ। ਕਈ ਹੈਗੇ ਨੇ ਜਿਹਨਾਂ ਨੇ ਮਤਲਬ ਫਾਰਮ ਹਾਊਸਿਸ ਵਗੈਰਾ 'ਚ ਆਪਣੀ ਪ੍ਰੋਪਰਟੀਜ਼ ਦੇ ਅੰਦਰ ਰੱਖਣੇ ਨੇ, ਉਹ ਬਣਵਾਉਂਦੇ ਨੇ, ਜਿਵੇਂ ਮੁੰਬਈ ਅਸੀਂ ਇੱਕ ਟਰਾਈਕ ਭੇਜਿਆ ਸੀ, ਉਹ 2-ਵੀਲਰ ਤੋਂ 3-ਵੀਲਰ ਹੋ ਗਿਆ ਸੀ, ਉਹਨਾਂ ਨੇ ਆਪਣੀ ਇਨਹਾਊਸ ਪ੍ਰੋਪਰਟੀ ਯੂਜ਼ ਕਰਦੇ ਨੇ, ਕੋਲੋਨਾਈਜ਼ਰ ਨੇ ਉਹ ਅੰਦਰ, ਉਹਨਾਂ ਦੀ ਰੋਡਸ ਵਗੈਰਾ ਫਾਰਮ ਹਾਊਸ ਵਗੈਰਾ ਹੈਗੇ ਨੇ, ਉੱਥੇ ਯੂਜ਼ ਕਰਦੇ ਨੇ, ਇੱਥੇ ਵੀ ਕਾਫੀ ਹੈ ਕੰਮ ਜੀ। ਤੇ ਸਕੂਨ ਮਿਲਦਾ ਹੁਣ ਆਪਣੇ ਮਨਪਸੰਦ ਦਾ ਕੰਮ ਕਰਕੇ? ਮਤਲਬ ਇਹ ਕੰਮ ਨਹੀਂ ਲੱਗਦਾ ਇਹਦੇ ਵਿੱਚ, ਮਤਲਬ ਇਹ ਨਹੀਂ ਲੱਗਦਾ ਵੀ ਇਹ ਕੰਮ ਹੈ, ਇਹ ਐਂ ਲੱਗਦਾ ਵੀ ਹਾਂ ਕੁਛ ਸ਼ੌਂਕ ਹੀ ਆਪਣਾ ਪੂਰਾ ਹੋ ਰਿਹਾ। ਜਿਵੇਂ ਕਈਆਂ ਨੂੰ ਘੁੰਮਣ ਫਿਰਨ ਦੇ ਵਿੱਚ ਇੱਦਾਂ ਲੱਗਦਾ ਵੀ ਹਾਂ ਮੈਂ ਕੁਛ ਥੋੜ੍ਹਾ ਜਿਹਾ ਫ੍ਰੀ ਹੋ ਗਿਆ, ਮੈਨੂੰ ਮਤਲਬ ਰੋਜ਼ ਹੀ ਇੱਦਾਂ ਲੱਗਦਾ ਵੀ ਕੁਛ ਮੈਂ ਫ੍ਰੀ ਹਾਂ, ਵੀ ਮਤਲਬ ਕੰਮ ਨਹੀਂ ਹੈਗਾ, ਰੋਜ਼ ਨਵੇਂ ਨਵੇਂ ਆਈਡੀਆਜ਼ ਆਉਂਦੇ ਨੇ ਕਿ ਇੱਦਾਂ ਦੀ ਚੀਜ਼ ਤਿਆਰ ਕਰਨੀ ਆ। ਕੁਛ ਜਦੋਂ ਕਈ ਵਾਰੀ ਕਸਟਮਰ ਫੋਨ ਕਰਦਾ ਨਾ ਵੀ ਮੈਨੂੰ ਇੱਦਾਂ ਦਾ ਐਵੇਂ ਚਾਹੀਦਾ,
ਉਹ ਜਦੇ ਇੱਕ ਐਡਰੇਨਲੀਨ ਰਸ਼ ਹੁੰਦਾ ਵੀ ਹਾਂ ਯਾਰ ਨਵਾਂ ਜਿਹੜਾ ਹੈ ਉਹਦੇ ਨਾਲ ਡਿਸਕਸ ਕਰਦੇ ਹਾਂ ਵੀ ਇੱਦਾਂ ਕਰੀਏ ਕੁਛ ਚੀਜ਼ਾਂ ਉਹ ਮਤਲਬ ਉਹ ਕੰਮ ਨਹੀਂ ਲੱਗਦਾ ਉਹ ਮਜ਼ਾ ਜਿਹਾ ਹੀ ਹੈ ਰੋਜ਼ ਵੀ ਕੁਛ ਰੋਜ਼ ਨਵਾਂ ਮਤਲਬ ਅਸੀਂ ਇੱਕ ਤਾਂ ਬਾਈਕ ਰਿਪੀਟ ਨਹੀਂ ਕਰਦੇ ਜਿਹੜਾ ਇੱਕ ਵਾਰੀ ਬਣਾਤਾ ਉਹਨੂੰ ਮਤਲਬ ਰਿਪੀਟ ਨਹੀਂ ਕਰਦੇ ਡਿਜ਼ਾਇਨ ਨੂੰ ਜਿਵੇਂ ਹਰ ਬੰਦੇ ਦਾ ਟੇਸਟ ਅਲੱਗ ਹੁੰਦਾ ਹੈ ਅਤੇ ਹਰ ਬੰਦੇ ਉਹ ਆਪਣੇ ਆਪ ਹੀ ਨਹੀਂ ਹੁੰਦਾ ਕਿਉਂਕਿ ਹਰ ਬੰਦੇ ਦਾ ਕੁਛ ਆਈਡੀਆ ਅਲੱਗ ਹੁੰਦਾ ਮੈਨੂੰ ਇੱਦਾਂ ਚਾਹੀਦਾ ਗ੍ਰੀਨ ਚਾਹੀਦਾ ਬਲੂ ਚਾਹੀਦਾ ਵਾਈਟ ਟਾਇਰ ਆਹ ਟਾਇਰ ਲਾਈਟਸ ਇੱਦਾਂ ਤਾਂ ਆਪਣੇ ਆਪ ਹੀ ਅਲੱਗ ਹੁੰਦਾ ਜਾਂਦਾ ਹੈ ਮੰਥਲੀ ਕਿੰਨੇ ਕੁ ਬਾਈਕ ਨੇ ਜਿਹੜੇ ਬਾਹਰ ਜਾਂਦੇ ਨੇ ਇੱਕ ਬਾਈਕ ਕਹਿ ਸਕਦੇ ਹਾਂ ਆਪਾਂ ਹਰ ਮਹੀਨੇ ਜਿਹੜਾ ਇੱਕ ਬਾਈਕ ਅਸੀਂ ਰੈਡੀ ਕਰਕੇ ਡਿਲੀਵਰ ਕਰ ਹੀ ਦਿੰਦੇ ਹਾਂ ਜੀ ਤੇ ਫਿਰ ਅੱਗੇ ਰਿਸਪੌਂਸ ਕਿੱਦਾਂ ਦਾ ਆਉਂਦਾ ਉਹਦੇ ਵਾਸਤੇ ਹੀ ਜਿਹੜਾ ਮੇਨ ਕੰਮ ਕਰਦੇ ਹਾਂ ਜਦੋਂ ਉਹ ਬਾਈਕ ਜਦੋਂ ਡਿਲੀਵਰ ਹੁੰਦਾ ਹੈ ਕਈ ਵਾਰੀ ਇੱਦਾਂ ਹੁੰਦਾ ਕੁਝ ਬਾਈਕ ਜਿਹੜੀਆਂ ਨੇ ਐਕਸਪੈਰੀਮੈਂਟ ਮੋਡ 'ਚ ਚਲੇ ਜਾਂਦੇ ਵੀ ਹਾਂ ਇੱਦਾਂ ਵੀ ਕਰ ਲਈ ਇੱਦਾਂ ਵੀ ਕਰ ਲਈ ਉਹ ਲੇਟ ਹੋ ਜਾਂਦੇ ਨੇ ਕਈ ਵਾਰੀ ਕਸਟਮਰ ਕਹਿੰਦਾ ਫਿਰ ਯਾਰ ਨਹੀਂ ਇਹਨੂੰ ਇੱਦਾਂ ਕਰਕੇ ਕਰੋ ਪਰ ਜਦੋਂ ਐਟ ਦ ਐਂਡ ਕਈ ਵਾਰੀ ਨੋਕ ਛੋਕ ਵੀ ਹੋ ਜਾਂਦੀ ਸਾਡੀ ਕਸਟਮਰ ਨਾਲ ਵੀ ਯਾਰ ਤੂੰ ਪਹਿਲਾਂ ਇੱਦਾਂ ਕਹਿ ਰਿਹਾ ਸੀ ਹੁਣ ਇੱਦਾਂ ਕਹਿ ਰਿਹਾ ਉਹ ਕਹਿੰਦਾ ਵੀ ਯਾਰ ਚਲੋ ਤੁਸੀਂ ਕਰੋ ਬੈਸਟ ਕਰੋ ਪਰ ਜਦੋਂ ਬਾਈਕ ਡਿਲੀਵਰ ਹੁੰਦੀ ਹੈ ਜਦੋਂ ਉਹਨੂੰ ਲੈਂਦਾ ਉਹਦੀ ਜਿਹੜੀ ਸਮਾਈਲ ਹੁੰਦੀ ਹੈ ਉਹ ਜਿਹੜਾ ਉਹਦਾ ਪ੍ਰਾਊਡ ਫੀਲ ਕਰਦਾ ਆਪਣੇ ਯਾਰ ਦੋਸਤਾਂ ਉਹ ਮਤਲਬ ਅਲੱਗ ਹੀ ਹੁੰਦਾ ਉਹ ਜਿਹੜਾ ਹੈ ਵੀ ਸਾਰੀ ਚੀਜ਼ਾਂ ਉਹ ਉੱਥੇ ਮੈਟਰ ਕਰਦੀਆਂ ਨੇ ਜਦੋਂ ਐਟ ਦ ਐਂਡ ਜਦੋਂ ਸੈਟੀਸਫਾਈਡ ਹੋ ਜਾਂਦਾ ਨਾ ਕਸਟਮਰ ਫਿਰ ਮਜ਼ਾ ਆਉਂਦਾ ਵੀ ਹਾਂ ਯਾਰ ਕੁਛ ਕੀਤਾ ਹੈ ਜੀ ਤੁਹਾਡੇ ਸਟਾਫ ਨੂੰ ਵੀ ਮੈਂ ਲੱਗਦਾ ਉਨਾ ਹੀ ਮਜ਼ਾ ਆਉਂਦਾ ਹੋਊਗਾ ਜਿੰਨਾ ਤੁਹਾਨੂੰ ਮਜ਼ਾ ਆਉਂਦਾ ਕਿਉਂਕਿ ਨਵੀਆਂ ਨਵੀਆਂ ਚੀਜ਼ਾਂ ਨੇ ਸਭ ਤੋਂ ਹਟ ਕੇ ਇਹ ਜਿਹੜਾ ਕੰਮ ਹੀ ਸਿਰਫ ਪੈਸ਼ਨ ਵਾਲੇ ਹੀ ਇਹਨੂੰ ਕਰ ਸਕਦੇ ਨਹੀਂ ਤਾਂ ਬਾਕੀ ਲੋਕ ਇਹਨੂੰ ਉਲਝ ਜਾਂਦੇ ਨੇ ਕਿਉਂਕਿ ਕਈ ਹੈ ਨਾ ਵੀ ਸਮਾਨ ਲਿਆ ਕੇ ਬਸ ਵੇਚਤਾ ਉਹ ਕਹਿੰਦੇ ਵੀ ਸਿਰਫ ਹਿਸਾਬ ਲਾ ਲਈਏ ਵੀ ਕਿੰਨੇ ਪੈਸੇ ਆਏ ਕਿੰਨੇ ਪੈਸੇ ਗਏ ਇੰਨੇ ਪੈਸੇ ਬਚ ਗਏ ਇਹ ਜਿਹੜਾ ਖੁਦ ਚੀਜ਼ਾਂ ਕ੍ਰੀਏਟ ਕਰਨੀਆਂ ਵੀ ਮਤਲਬ ਕਸਟਮਰ ਦਾ ਨੇ ਤਾਂ ਇੱਦਾਂ ਦੱਸ ਦੇਣਾ ਤੁਹਾਨੂੰ ਇੱਦਾਂ ਆ ਵੀ ਇਹਦੇ 'ਚ ਬੜੇ ਸਾਰੇ ਡਿਪਾਰਟਮੈਂਟ ਨੇ ਪਹਿਲਾਂ ਡਿਜ਼ਾਈਨਰ ਆਪਣਾ ਕੰਮ ਕਰਦਾ ਫਿਰ ਕਸਟਮਰ ਉਹਨੂੰ ਵੈਰੀਫਾਈ ਕਰਦਾ ਫਿਰ ਜਿਹੜੇ ਬਣਾਉਣ ਵਾਲੇ ਨੇ ਉਹ ਉਹਨੂੰ ਟੈਕਨੀਕਲੀ ਦੇਖਦੇ ਨੇ ਵੀ ਹਾਂ ਇਹ ਜਿਹੜੀ ਇੱਦਾਂ ਬਣੀ ਹੈ ਇਹਨੂੰ ਚਲਾਵਾਂਗੇ ਬਣਾਵਾਂਗੇ ਤਾਂ ਕੋਈ ਦਿੱਕਤ ਤਾਂ ਨਹੀਂ ਹੋਊਗੀ ਉਹ ਚੈਲੇਂਜਿੰਗ ਜਿਹਾ ਰਹਿੰਦਾ ਵੀ ਜੋਬ ਖਤਮ ਹੋਣ ਤੋਂ ਬਾਅਦ ਵੀ ਜੋਬ ਦਿਮਾਗ 'ਚ ਚੱਲਦੀ ਰਹਿੰਦੀ ਹੈ ਵੀ 6 ਵਜੇ ਤੱਕ ਉਹਨੇ ਜਿੰਨਾ ਕੰਮ ਕਰ ਵੀ ਦਿੱਤਾ ਨਾ ਉਹ 6 ਵਜੇ ਤੋਂ ਬਾਅਦ ਜਦੋਂ ਵੀ ਉਹਨੂੰ ਟਾਈਮ ਮਿਲੂਗਾ ਸੋਚੂਗਾ ਵੀ ਹਾਂ ਇੱਥੇ ਕੀਤਾ ਸੀ ਇਹ 'ਚ ਕੋਈ ਦਿੱਕਤ ਤਾਂ ਨਹੀਂ ਆਊਗੀ ਇਹੀ ਬਸ ਮਜ਼ਾ ਆਇਆ ਕਈਆਂ ਵਾਸਤੇ ਉਹ ਐਂ ਲੱਗਦਾ ਵੀ ਯਾਰ ਇਹ ਕੀ ਹੈ ਕੰਮ ਖਤਮ ਨਹੀਂ ਹੋ ਰਿਹਾ ਕਈਆਂ ਨੂੰ ਐਂ ਲੱਗਦਾ ਯਾਰ ਵਧੀਆ ਆ ਵੀ ਆਪਾਂ ਅਲੱਗ ਕਰ ਦੇਵੇ ਇੰਜੋਏ ਕਰਦੇ ਆ ਪੂਰਾ ਤੇ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਨੌਜਵਾਨਾਂ ਤੁਸੀਂ ਤਾਂ ਆਪਣੇ ਮਨ ਦੀ ਕੀਤੀ ਬੜੀ ਖੁਸ਼ੀ ਦੇ ਨਾਲ ਕੰਮ ਸਮਝ ਕੇ ਬੜੇ ਪਿਆਰ ਨਾਲ ਆ ਕੰਮ ਕਰਦੇ ਪਏ ਹੋ ਤੇ ਨੌਜਵਾਨਾਂ ਨੂੰ ਕੀ ਮੈਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਕੋਈ ਨਾ ਕੋਈ ਕਲਾ ਜਿਹੜੀ ਹੈ ਹਰ ਇਨਸਾਨ 'ਚ ਹੁੰਦੀ ਹੈ ਉਹਨੂੰ ਪਛਾਣ ਕੇ ਮਤਲਬ ਐਂ ਨਹੀਂ ਵੀ ਜੇ ਮਤਲਬ ਗਿਟਾਰ ਵਜਾਉਣਾ ਤੁਹਾਨੂੰ ਵਧੀਆ ਲੱਗ ਰਿਹਾ ਵੀ ਜੋਬ ਜਾਬ ਛੱਡ ਕੇ ਤੁਸੀਂ ਗਿਟਾਰ ਹੀ ਵਜਾ ਲਓ ਉਹਨੂੰ ਨਾਲ ਨਾਲ ਲੈ ਕੇ ਚੱਲੋ ਆਪਣਾ ਲੈਵਲ ਉਸ ਥਾਂ ਤੱਕ ਲੈ ਕੇ ਜਾਓ ਉਹ ਗਿਟਾਰ ਵਜਾ ਲਓ ਜਾਂ ਕੋਈ ਵੀ ਚੀਜ਼ ਜਿਹੜੀ ਹੈ ਜੋਬ ਦੇ ਨਾਲ ਜਾਂ ਜਿਹੜੇ ਕੋਈ ਵੀ ਕਿੱਤਾ ਕਰਦੇ ਪਏ ਉਹਦੇ ਨਾਲ ਇੱਕ ਜਿਹੜੀ ਹੈ ਤਾਂ ਤੁਹਾਡਾ ਉਹ ਜਿਹੜੀ ਨਾ ਟੈਨਸ਼ਨ ਬਸਟ ਕਰੂਗੀ ਵੀ ਜਿਹੜੀ ਜੋਬ ਦੀ ਟੈਨਸ਼ਨ ਹੈ ਉਹ ਤੁਸੀਂ ਆਪਣੀ ਹੋਬੀ ਦੇ ਵਿੱਚ ਟਾਈਮ ਸਪੈਂਡ ਕਰਕੇ ਉਹ ਪੂਰਾ ਕਰ ਲਓਗੇ ਅਤੇ ਇੱਕ ਟਾਈਮ ਇੱਦਾਂ ਦਾ ਆਊਗਾ ਤੁਸੀਂ ਉਹ 'ਚ ਬਹੁਤ ਵਧੀਆ ਮੁਕਾਮ ਹਾਸਿਲ ਕਰ ਲਓਗੇ ਉਦੋਂ ਤੁਹਾਨੂੰ ਜੋਬ ਜਾਂ ਕੋਈ ਚੀਜ਼ ਉਹ ਜਿਹੜੀ ਛੱਡਣੀ ਪੈ ਜੂਗੀ ਥੈਂਕ ਯੂ ਸੋ ਮਚ ਸਰ ਸੋ ਇਸ ਸਾਡੇ ਨਾਲ ਅਨੁਜ ਜੀ ਜਿਨ੍ਹਾਂ ਵੱਲੋਂ ਆਪਣੇ ਜਿਹੜੇ ਕਿ ਪੈਸ਼ਨ ਆ ਉਸਨੂੰ ਪਹਿਲ ਦਿੱਤੀ ਗਈ ਹੈ ਨਾਲ ਨਾਲ ਜੋਬ ਵੀ ਕੀਤੀ ਇਹਨਾਂ ਨੇ ਬੀ ਫਾਰਮੇਸੀ ਕੀਤੀ ਹੈ ਮੈਡੀਸਿਨਸ ਦੇ ਵਿੱਚ ਜੋਬ ਕੀਤੀ ਹੈ ਉਸ ਤੋਂ ਬਾਅਦ ਦੇ ਵਿੱਚ ਨਾਲ ਨਾਲ ਜਦੋਂ ਉਹਨਾਂ ਨੂੰ ਲੱਗਿਆ ਕਿ ਮੈਂ ਇਸ ਚੀਜ਼ ਨੂੰ ਕਰਨ ਦੇ ਲਈ ਨਹੀਂ ਬਣਿਆ ਅਤੇ ਮਸ਼ੀਨਰੀ ਦੇ ਵਿੱਚ ਮੇਰਾ ਇੰਟਰਸਟ ਹੈ ਅਤੇ ਉਹਦੇ ਲਈ ਇਹਨਾਂ ਨੇ ਭਾਲ ਸ਼ੁਰੂ ਕੀਤੀ ਉਹਦੇ ਲਈ ਸੋਰਸਿਸ ਲੱਭਣੇ ਸ਼ੁਰੂ ਕੀਤੇ ਅਤੇ ਉਸ ਤੋਂ ਬਾਅਦ 'ਚ ਜਿਹੜੀਆਂ ਤੁਸੀਂ ਚੀਜ਼ਾਂ ਦੇਖ ਸਕਦੇ ਹੋ ਤਿਆਰ ਕੀਤੀਆਂ ਨੇ ਖੁਦ ਤੁਸੀਂ ਦੇਖ ਸਕਦੇ ਹੋ ਅਤੇ ਇਹ ਚੀਜ਼ਾਂ ਸਿਰਫ ਇੰਡੀਆ ਤੱਕ ਹੀ ਸੀਮਿਤ ਨਹੀਂ ਰਹਿ ਗਈਆਂ ਬਾਹਰ ਵੀ ਕੈਨੇਡਾ ਅਮੈਰੀਕਾ ਦੇ ਵਿੱਚ ਜਿਹੜੇ ਇਹਨਾਂ ਦੀਆਂ ਬਾਈਕਸ ਨੇ ਉਹ ਜਾਂਦੀਆਂ ਨੇ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਇੱਕ ਮਹੀਨੇ ਦੇ ਵਿੱਚ ਇੱਕ ਬਾਈਕ ਤਾਂ ਜਾਂਦੀ ਹੀ ਜਾਂਦੀ ਹੈ ਅਤੇ ਉਹਨਾਂ ਜਿਹਦੇ ਕੋਲ ਜਾਂਦੀ ਹੈ ਉਹਦੀ ਖੁਸ਼ੀ ਦੇਖ ਕੇ ਇਹਨਾਂ ਨੂੰ ਬੜਾ ਸਕੂਨ ਮਿਲਦਾ ਅਤੇ ਜਿਹੜਾ ਕੰਮ ਆ ਇਹਨਾਂ ਨੂੰ ਕੰਮ ਨਹੀਂ ਲੱਗਦਾ ਮਜ਼ੇ ਨਾਲ ਕਰਦੇ ਨੇ ਅਤੇ ਨਾਲ ਹੀ ਨੌਜਵਾਨਾਂ ਨੂੰ ਵੀ ਜਿਹੜੀ ਇੱਕ ਗੱਲ ਕਹੀ ਹੈ ਕਿ ਜੇ ਤੁਸੀਂ ਆਪਣਾ ਪੈਸ਼ਨ ਫੋਲੋ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਜੋਬ ਆ ਉਸਨੂੰ ਇੱਕਦਮ ਨਾ ਛੱਡੋ ਉਸਨੂੰ ਨਾਲ ਨਾਲ ਰੱਖੋ ਜਦ ਤੱਕ ਪੈਸ਼ਨ ਆ ਅਤੇ ਜਿਹੜਾ ਜੋਬ ਆ ਉਸਦਾ ਲੈਵਲ ਆ ਇਕੁਅਲ ਨਹੀਂ ਹੋ ਜਾਂਦਾ ਅਤੇ ਤੁਸੀਂ ਜੋਬ ਛੱਡ ਕੇ ਆਪਣੇ ਪੈਸ਼ਨ ਨੂੰ ਫੋਲੋ ਜ਼ਰੂਰ ਕਰੋ ਕੈਮਰਾਮੈਨ ਆਕਾਸ਼ ਦੇ ਨਾਲ ਮੈਂ ਏਸ਼ੀਆ ਪ੍ਰੋ ਪੰਜਾਬ ਲੁਧਿਆਣਾ ਮੇਰੀ ਲਿਖੀ ਕਿਤਾਬ ਕਿਹੜਾ ਪੰਜਾਬ ਫ੍ਰੀ ਪੜ੍ਹਨ ਲਈ ਡਾਊਨਲੋਡ ਕਰੋ ਪ੍ਰੋ ਪੰਜਾਬ ਟੀਵੀ ਦਾ ਮੋਬਾਈਲ ਐਪ